मेस्ट्रो स्टूडियो ऑफ इंग्लिश लैंग्वेज जो कि नेड़े इंडियन गैस एजेंसी ने आलसिंहवाला जिला मोगा विखे स्थित है। इस संस्था अपने इलाके में बहुत ही वधिया तरीके अपनी सेवावान निभा रही है जिथे कि वक् वक् तरीके के कोर्स करवाए जाते हैं जिमें कि PTE IELTS स्पोकन इंग्लिश स्टडी वीजा। बीते दिन साड़ी टीम ने संस्था दौरा किया। पेश है पंजाब पुलिस टीम वालों एक रिपोर्ट। वीर जी कदों तो तुम अपना जो विद्या का दान देना शुरू किया? अज असी देख रहे हैं कि निहाल सिंहवाला विखे जे सेवा के केंद्र तुहाडे खोले हुए हैं, चाहे वह कंप्यूटर की गल हो चाहे IELTS की गल हो, तो एक इलाके में तुम एक बहुत वो सेध दे रहे हो। की कहना चाहोगे कदों तो तुम शुरू किया और किमें तुम इस फील्ड आए? असी जो मैं अपना एजुकेशन फील्ड के आया 2006 तो आया वहाँ 2 नवंबर 2006 तो कंप्यूटर लाइन के मैं अपनी सेवा निभा रहा वहाँ। पिछले साल तो पिछले 6 महीनों तो सॉरी IELTS के असी शुरू किया। एक मैस्ट्रो नाम का ब्रांड न्यू ब्रांड आ उसके नाम से असी अपना यह IELTS सेंटर शुरू किया जिद IELTS PTE वगैरह असी बच्चों ये सेवा देवे। सर जिस तरीके कंप्यूटर सेंटर से लंबा समा सेवा की थोड़े माइंड लग्या जो क्योंकि तुम अपना जोड़े एक केंद्र खोले थे बच्चों विद्या का दान देने लिए खोले से और किमें थोड़ा मन किया कि असी IELTS सेंटर भी खोलीए? क्योंकि आप देख रहे हैं कि थोड़ा जोड़ा इतने वे ऑफ टीचिंग हैगा थोड़ा काउंसलिंग का जोड़ा सिस्टम हैगा वो बड़ा डिफरेंट है और बहुत वधिया तरीके लोगों को गाइड कर रहे हो। किमें थोड़े मन च आया भी कंप्यूटर सेंटर की सेवा के नाल नाल असी IELTS सेंटर खोलिए? साडे कोले बच्चे जो आते वधिया ढंग ने असीं पढ़ाते रहे, उन्होंने पेरेंट्स की भी ज़्यादा डिमांड रहे, सानू बहुत बार कहते रहे तुसीं नाल IELTS शुरू करो। पहले ही सोचते सी पहले ही ऑलरेडी सेंटर बहुत सारे हैगे ने इत्थे, पर जो ज़्यादातर पेरेंट्स सानू डिमांड करन लग गए फिर असीं इस फील्ड के सोचा भी चलो शुरू कर ही दिंदे आ, कोई नहीं गल है। सैमीनार जिहड़े करदे रहिंदे हो जिस तरीके नाल हुण 12 तरीक नूं भी तुसीं अपना सैमीनार कर रहे हो, उस बारे की कहना चाहोगे कि लोगों नूं एक फ्री ऑफ द कॉस्ट तुसीं गाइड कर दो कि किदां IELTS करनी है, किदां तुसीं बाहर जाना, उस बारे की कहना चाहोगे? बिल्कुल जी, साडा कल 12 तरीक नूं सैमीनार हो रहा, उहदे विच साडा मेन फोकस PTE ते आ। PTE जो टैसट है IELTS दे नालों बड़ा डिफरेंट टैसट है, बड़ा ईजी टैसट है। आम ज़्यादा स्टूडेंट नूं अजकल प्रॉब्लम आ रही है IELTS दे विचों स्कोप जिहड़ा उहनां दा स्कोर हाई नहीं हो रहा, 5.5 दे आ के उहनां दी स्कोरिंग रुक जाती है। असं चाहते हैं मतलब बच्चा वधिया लैवल का स्कोर लवे, कनेडा आस्ट्रेलिया 6.57 जाए। हुण IELTS दे नाल नाल जो PTE टैसट आया गा वो बच्चा जो 5.5 से जो रुक जाता वा PTE करने के नाल नाल 7 तक 6.5 तो 7 तक बड़ा ईजी जा सकता वा, बड़ा सौखा मैथड आ। असी सारे ये दसना चाहते हैं भी PTE टैसट एक लेटैसट टैसट आ, न्यू टैसट आ जिदे बारे हजे तक लोगों च अवेयरनैस नहीं है। असी जरा कल का सैमीनार 12 तरीक का लगया PTE रिगार्डिंग उन्होंने अवेयरनैस करने अवेयर करने के लिए असी यह लगया वा जिदे करके सारे बच्चे इस बारे जानकारी लै सकन। बिल्कुल जी, असी अपने वालों कोशिश की है जो साडा कंप्यूटर इंस्टीट्यूट से वो एक पेंडू लैवल का एक सिंपल जो असी बनाया सीगा। हुण जो बाकी असी देखा IELTS दे विच बच्चों के ज़्यादातर वहम हो जाता चंडीगढ़ वगैरह के सेंटर जाके जो देखते हैं बहुत हाई फाई फुल फ्लैज होंगे ने। हुण असी यही कोशिश की है निहाल सिंहवाला भी चंडीगढ़ टच उन्होंने असी देने की कोशिश की है भी उस बच्चे महसूस ना हो भी असी चंडीगढ़ पढ़ रहे हैं जां एक पेंडू लैवल दे इंस्टीट्यूट दे विच पढ़ रहे हैं। यही साडा एक मकसद सीगा इस इंस्टीट्यूट नूं वधिया ढंग नाल मेन डेकोरेट करन दा। थैंक यू सर। ओके, नाम My name is Harmanveer Kaur and I am from Gurkurran Singh which is located district Moga. ਕੀ ਕਹਿ ਰਹੇ ਹੋ ਤੁਸੀਂ ਅੱਜ ਇਸ ਇੰਸਟੀਟਿਊਟ ਬਾਰੇ? ਇਸ ਇੰਸਟੀਟਿਊਟ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਫੈਸਿਲਿਟੀਜ਼ ਇਸ ਇੰਸਟੀਟਿਊਟ ਵਿੱਚ ਪ੍ਰੋਵਾਈਡ ਨੇ। ਹਰ ਇੱਕ ਬੱਚਾ ਜਿਸ ਨੂੰ ਵੀ ਪ੍ਰੋਬਲਮ ਹੈ ਕਿ ਜਿਸ ਦੇ ਬੈਂਡ ਸਕੋਰ ਨਹੀਂ ਆਉਂਦੇ, ਜੋ ਵੀ ਕੋਈ ਵੀ ਪ੍ਰੋਬਲਮ ਹੋ ਉਹ ਇਸ ਇੰਸਟੀਟਿਊਟ ਵਿੱਚ ਆ ਕੇ ਜ਼ਰੂਰ ਇੱਕ ਵਾਰ ਸਟੱਡੀ ਕਰਨ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਗੁਰਵੀਰ ਸਿੰਘ ਹੈ ਜੀ, ਮੈਂ ਬਿਲਾਸਪੁਰ ਤੋਂ ਬਿਲੋਂਗ ਕਰਦਾ। ਬਿਲਾਸਪੁਰ ਵਾਲੇ ਵੀਰ ਜੀ ਕਿੱਦਾਂ ਤੁਹਾਨੂੰ ਲੱਗ ਰਿਹਾ ਇੱਥੇ ਪੜ੍ਹ ਕੇ? ਇੱਥੇ ਪੜ੍ਹ ਕੇ ਬਹੁਤ ਵਧੀਆ ਲੱਗ ਰਿਹਾ ਜੀ ਕਿਉਂਕਿ ਸਾਰੇ ਟੀਚਰ ਅਲੱਗ ਅਲੱਗ ਟੀਚਰ ਅਲੱਗ ਅਲੱਗ ਮੋਡਿਊਲ ਪੜ੍ਹਾਉਂਦੇ ਆ ਸਟੂਡੈਂਟ ਨੂੰ। ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ ਇੱਥੇ, ਜੇ ਕੋਈ ਵੀ ਚੀਜ਼ ਆਪਾਂ ਨੂੰ ਨਹੀਂ ਪਤਾ ਲੱਗਦੀ ਟੀਚਰ ਤੋਂ ਇੱਕ ਵਾਰ ਨਹੀਂ 10 ਵਾਰ 20 ਵਾਰ ਪੁੱਛ ਸਕਦੇ ਹਾਂ। ਟੀਚਰ ਇਰੀਟੇਟ ਨਹੀਂ ਹੁੰਦੇ ਅਤੇ ਬੜੀ ਹੀ ਨਿਮਰਤਾ ਅਤੇ ਪਿਆਰ ਨਾਲ ਪੜ੍ਹਾਉਂਦੇ ਨੇ। ਔਰ ਸਭ ਤੋਂ ਵੱਡੀ ਗੱਲ ਇੱਥੋਂ ਦੇ ਡਾਇਰੈਕਟਰ ਜਿਹੜੇ ਕਿ ਇੰਨੇ ਕੂਲ ਮਾਈਂਡਡ ਔਰ ਜਿਹਨਾਂ ਦਾ ਮੰਤਵ ਵੀ ਇਹ ਹੈ ਕਿ ਮੈਂ ਬੱਚਿਆਂ ਨੂੰ ਕੋਈ ਵੀ ਚੀਜ਼ ਤੁਸੀਂ ਕਹਿੰਦੇ ਹੋ ਉਹ ਤੁਹਾਡੀ ਗੱਲ ਮੰਨ ਲੈਂਦੇ ਨੇ, ਤੁਹਾਡੇ ਨਾਲ ਅਗਰ ਤੁਸੀਂ ਕਲਚਰਲ ਐਕਟੀਵਿਟੀ 'ਚ ਭਾਗ ਲੈਣਾ ਚਾਹੋ ਕਦੇ ਤੁਹਾਡਾ ਮਾਇੰਡ ਹੋਵੇ ਤਾਂ ਵੀ ਤੁਹਾਨੂੰ ਉਹ ਬੜੇ ਈਜ਼ੀਲੀ ਅਪਰੋਚੇਬਲ ਨੇ ਔਰ ਤੁਹਾਡੇ ਨਾਲ ਬਿਲਕੁਲ ਇੱਕ ਫੈਮਿਲੀ ਵਾਲਾ ਰਿਲੇਸ਼ਨ ਰੱਖ ਕੇ ਕਰਦੇ ਨੇ। ਠੀਕ ਹੈ, ਮੈਂ ਬਿਲਕੁਲ ਐਗਰੀ ਤੁਹਾਡੇ ਨਾਲ, ਜੋ ਗੱਲਾਂ ਤੁਸੀਂ ਕਹੀਆਂ ਬਿਲਕੁਲ ਸੱਚ ਨੇ। ਡਾਇਰੈਕਟਰ ਸਾਹਿਬ ਬਹੁਤ ਹੀ ਵਧੀਆ ਨੇਚਰ ਦੇ ਹੈਗੇ ਨੇ। ਬੜੇ ਕੀ ਨਾਮ ਤੁਹਾਡਾ? ਮੇਰਾ ਨਾਮ ਗੁਰਪ੍ਰੀਤ ਕੌਰ ਹੈ ਤੇ ਮੈਂ ਆਈ ਬਿਲੋਂਗ ਟੂ ਬਿਲਾਸਪੁਰ।
ਤੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਇੱਥੇ ਇੰਸਟੀਚਿਊਟ ਪੜ੍ਹ ਕੇ? ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਇੱਥੋਂ ਦੇ ਟੀਚਰ ਹੈ ਜਿਹੜੇ ਬਹੁਤ ਵਧੀਆ ਨੇ, ਉਹਨਾਂ ਦਾ ਵੇ ਆਫ ਟਾਕਿੰਗ ਵੈਰੀ ਸਿੰਪਲ ਐਂਡ ਗੁੱਡ ਹੈ, ਅਤੇ ਐਵਰੀ ਮੋਡਿਊਲ ਲਈ ਡਿਫਰੈਂਟ ਡਿਫਰੈਂਟ ਟੀਚਰ ਨੇ। ਆਈ ਬਿਲੋਂਗ ਟੂ ਨਿਹਾਲ ਸਿੰਘ ਵਾਲਾ। ਇਸ ਇੰਸਟੀਟਿਊਟ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਸ ਇੰਸਟੀਟਿਊਟ ਵਿੱਚ ਬਹੁਤ ਵਧੀਆ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਜਿਹੜੀਆਂ ਕਿ ਹੋਰ ਇੰਸਟੀਟਿਊਟ ਵਿੱਚ ਨਹੀਂ ਕੀਤੀਆਂ ਜਾਂਦੀਆਂ। ਬੱਚਾ ਸਟੂਡੈਂਟਸ ਨੂੰ ਹੋਮਵਰਕ ਘਰ ਲਈ ਵੀ ਦਿੱਤਾ ਜਾਂਦਾ, ਅਤੇ ਜਿਹੜਾ ਐਕਸਟਰਾ ਇੱਥੇ ਕਰਵਾਇਆ ਜਾਂਦਾ ਉਹ ਤਾਂ ਕਰਵਾਇਆ ਹੀ ਜਾਂਦਾ, ਅਤੇ ਐਕਸਟਰਾ ਉਹਨਾਂ ਨੂੰ ਘਰ ਲਈ ਵੀ ਦਿੱਤਾ ਜਾਂਦਾ। ਜਿਹੜਾ ਕਿ ਸੇਵਾ ਦਾ ਕੇਂਦਰ ਬਣ ਕੇ ਇਸ ਨਿਹਾਲ ਸਿੰਘ ਵਾਲੇ ਦੇ ਏਰੀਏ 'ਚ ਸੇਵਾ ਕਰ ਰਿਹਾ, ਤੁਸੀਂ ਐਜ਼ ਏ ਕੌਂਸਲਰ ਐਜ਼ ਏ ਟੀਚਰ ਇੱਥੇ ਗਾਈਡ ਦੇ ਰਹੇ ਹੋ ਲੋਕਾਂ ਨੂੰ, ਕੀ ਕਹਿਣਾ ਚਾਹੋਗੇ? ਮੈਨੂੰ ਇੱਥੇ ਵਰਕ ਕਰਕੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਬਿਕੋਜ਼ ਸਾਡੇ ਜਿਹੜੇ ਓਨਰ ਨੇ ਉਹ ਵੀ ਬਹੁਤ ਜ਼ਿਆਦਾ ਵਧੀਆ ਨੇ, ਉਹਨਾਂ ਕੋਲ ਐਕਸਪੀਰੀਅੰਸ ਇੰਨਾ ਜ਼ਿਆਦਾ ਹੈ ਕਿ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ। ਸਾਈਡ ਬਾਈ ਸਾਈਡ ਸਾਨੂੰ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਸਾਨੂੰ ਗਾਈਡ ਕਰਨ ਦਾ ਚਾਂਸ ਮਿਲਦਾ ਹੈ ਕਿ ਇਹਦੇ ਨਾਲ ਕਿ ਸਾਈਡ ਬਾਈ ਸਾਈਡ ਅਸੀਂ ਪੜ੍ਹਾ ਵੀ ਰਹੇ ਹਾਂ ਕਿ ਸਾਡੀ ਖੁਦ ਦੀ ਵੀ ਇੰਪਰੂਵਮੈਂਟ ਹੋ ਰਹੀ ਹੈ। ਫਸਟ ਆਫ ਆਲ ਦਾ ਜਿਹੜੇ ਸਾਡੇ ਸਰ ਨੇ ਉਹ ਪੈਸੇ ਦਿਵਾਉਣ ਤੋਂ ਤਾਂ ਅਲੱਗ ਹੀ ਨਹੀਂ, ਉਹ ਐਜੂਕੇਸ਼ਨ ਵੰਡਣਾ ਚਾਹੁੰਦੇ ਨੇ ਸਾਰੇ ਕਿਤੇ, ਮਤਲਬ ਉਹਨਾਂ ਨੇ ਹਰੇਕ ਫੀਲਡ ਦੇ ਵਿੱਚ ਬਹੁਤ ਮਤਲਬ ਅੱਗੇ ਤੱਕ ਜਾ ਕੇ ਸੋਚਿਆ ਵੀ ਕੰਪਿਊਟਰ, ਚਾਹੇ ਉਹ ਕੰਪਿਊਟਰ ਦਾ ਪੱਖ ਹੋਵੇ ਚਾਹੇ ਹੁਣ ਆਈਲੈਟਸ ਦੇ ਵਿੱਚ ਆਉਣਾ, ਅਸੀਂ ਸਾਰਿਆਂ ਨੇ ਇੱਕ ਇੱਦਾਂ ਦੀ ਟੀਮ ਬਣਾਈ ਆ ਵੀ ਬਹੁਤ ਅੱਗੇ ਲੈ ਕੇ ਜਾਵਾਂਗੇ ਸਟੂਡੈਂਟ ਨੂੰ ਅਸੀਂ, ਅਤੇ ਬਹੁਤ ਵਧੀਆ ਗਾਈਡੈਂਸ ਕਰਦੇ ਹਾਂ, ਸਾਨੂੰ ਸਾਰਾ ਪ੍ਰੋਪਰ ਆਪ ਗਾਈਡੈਂਸ ਕਰਦੇ ਅਤੇ ਅਸੀਂ ਅੱਗੇ ਸਟੂਡੈਂਟਸ ਨੂੰ ਦਿੰਦੇ ਹਾਂ ਜੋ ਇਹਨਾਂ ਤੋਂ ਅਚੀਵ ਕਰਦੇ ਹਾਂ। ਬੁੱਢੇ ਬੜੀ ਛੋਟੀ ਏਜ ਦੇ ਵਿੱਚ ਤੁਸੀਂ ਟੀਚਿੰਗ ਵੀ ਕੀਤੀ, ਆਪ ਵੀ ਪੜ੍ਹੇ ਔਰ ਹੁਣ ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਸਰ ਬਹੁਤ ਵਧੀਆ ਫੀਲ ਹੋ ਰਿਹਾ, ਬੱਚਿਆਂ ਨੂੰ ਟੀਚ ਕਰਕੇ ਨਿਊ ਐਕਸਪੀਰੀਅੰਸ ਗੇਨ ਹੋ ਰਿਹਾ, ਆਪਦਾ ਐਕਸਪੀਰੀਅੰਸ ਸ਼ੇਅਰ ਕਰਕੇ ਖੁਸ਼ੀ ਮਿਲ ਰਹੀ ਹੈ। ਔਰ ਕੀ ਤੁਹਾਨੂੰ ਲੱਗਦਾ ਕਿ ਜਿੱਦਾਂ ਅਸੀਂ ਵਿੱਦਿਆ ਵੰਡ ਰਹੇ ਹੈਗੇ ਹਾਂ ਉਹਨਾਂ ਨਾਲ ਸਾਡੀ ਨੌਲੇਜ ਵੀ ਵੱਧ ਰਹੀ ਹੈ ਔਰ ਸਾਨੂੰ ਨਵੇਂ ਆਈਡੀਆਜ਼ ਆ ਰਹੇ ਹੈ? ਹਾਂਜੀ ਆਫ ਕੋਰਸ, ਐਕਸਪੀਰੀਅੰਸ ਟੀਚਰ ਨਾਲ ਵਰਕ ਕਰਕੇ ਖੁਸ਼ੀ ਹੋ ਰਹੀ ਆ, ਨਿਊ ਆਈਡੀਆਜ਼ ਮਿਲ ਰਹੇ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸਪਾਲ ਕੌਰ ਹੈ ਅਤੇ ਮੈਂ ਮੈਸਟਰੋ ਆਈਲੈਟਸ ਇੰਸਟੀਚਿਊਟ ਵਿੱਚ ਐਜ਼ ਆ ਕੌਂਸਲਰ ਜੋਬ ਕਰ ਰਹੀ ਹਾਂ, ਅਤੇ ਸਾਡੇ ਜਿੰਨੇ ਵੀ ਸਟਾਫ ਮੈਂਬਰ ਆ ਬਹੁਤ ਹੀ ਮਿਹਨਤੀ ਅਤੇ ਬਹੁਤ ਹੀ ਲੱਗਣ ਵਾਲੇ ਹਨ, ਸਾਰੇ ਸਟੂਡੈਂਟਸ ਨੂੰ ਬਹੁਤ ਹੀ ਆਧੁਨਿਕ ਤਕਨੀਕ ਨਾਲ ਪੜ੍ਹਾਈ ਕਰਵਾ ਰਹੇ ਨੇ, ਮੈਨੂੰ ਇੱਥੇ ਕੰਮ ਕਰਕੇ ਬਹੁਤ ਮਾਣ ਮਹਿਸੂਸ ਹੋ ਰਿਹਾ। ਮੇਰਾ ਨਾਮ ਨਵਕਿਰਨ ਕੌਰ, ਅਤੇ ਸਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿਉਂਕਿ ਫਸਟ ਟਾਈਮ ਮੈਂ ਐਜ਼ ਏ ਰਿਸੈਪਸ਼ਨ 'ਤੇ ਕੰਮ ਕਰ ਰਹੀ ਹਾਂ, ਬਹੁਤ ਖੁਸ਼ੀ ਹੋ ਰਹੀ ਹੈ, ਰੋਜ਼ ਕੁਝ ਸਿੱਖਣ ਨੂੰ ਮਿਲਦਾ ਵਧੀਆ। ਅਸੀਂ ਦੇਖ ਰਹੇ ਹਾਂ ਕਿ ਤੁਸੀਂ ਖੁਦ ਹੀ ਇੱਕ ਸਟੂਡੈਂਟ ਲੱਗ ਰਹੇ ਹੋ ਔਰ ਟੀਚਿੰਗ ਲਾਈਨ 'ਚ ਇੰਨੀ ਛੋਟੀ ਏਜ ਦੇ ਵਿੱਚ, ਕਿੱਦਾਂ ਇਹ ਪੋਸੀਬਲ ਹੈ? ਐਕਚੁਲੀ ਸਰ ਇੱਥੇ ਓਨਰ ਹੈ ਉਹ ਐਂ ਨਹੀਂ ਦੇਖਦੇ ਵੀ ਏਜ ਕੀ ਆ, ਉਹ ਬੱਚੇ ਦੇ ਵਿੱਚ ਟੈਲੈਂਟ ਦੇਖਦੇ ਆ, ਅਗਰ ਉਹਨਾਂ ਨੇ ਮੈਨੂੰ ਟੈਲੈਂਟ ਦੇਖਿਆ ਵੀ ਹਾਂ ਮੈਂ ਟੀਚ ਕਰ ਸਕਦੀ ਹਾਂ, ਅਤੇ ਉਹਨਾਂ ਨੇ ਐਂ ਨਹੀਂ ਹੈ ਮੈਂ ਨੋਨ, ਉਹਨੇ ਤਾਂ ਕਰਕੇ ਰੱਖਿਆ, ਉਹਨਾਂ ਨੇ ਪਹਿਲਾਂ ਮੇਰਾ ਡੈਮੋ ਲਿੱਤਾ, ਸਭ ਕੁਛ ਚੈੱਕ ਕੀਤਾ, ਇਸ ਤੋਂ ਬਾਅਦ ਚੱਲਦਾ ਕਿ ਉਹ ਇੱਕ ਕੁਆਲੀਫਾਈਡ ਟੀਚਰ ਅਤੇ ਜਿਹੜੇ ਕੁਆਲੀਫਾਈਡ ਟੀਚਰ ਅਤੇ ਉਹਨਾਂ ਦੇ ਮੀਨਸ ਕਿ ਜਿਹੜਾ ਟੈਲੈਂਟ ਉਸਦੇ ਅਕੋਰਡਿੰਗ ਹੀ ਉਹਨਾਂ ਨੂੰ ਇੱਥੇ ਜੋਬ ਦਿੰਦੇ ਆ। ਤੁਸੀਂ ਕੀ ਟੀਚ ਕਰਦੇ ਹੋ? ਸਾਡੇ ਸਾਰਾ ਜਿਹੜੇ ਜੋ ਵੀ ਇਸਦੇ ਗਰੁੱਪ ਦੇ ਉਹ ਸਾਰਿਆਂ ਨੂੰ ਸਹੀ ਗਾਈਡੈਂਸ ਕਰਦੇ, ਜੋ ਇਨਫੋਰਮੇਸ਼ਨ ਸਾਨੂੰ ਦਿੱਤੀ ਹੁੰਦੀ ਹੈ ਅਸੀਂ ਉਹੀ ਕਾਂ ਦੱਸਦੇ ਹਾਂ, ਕਿਉਂਕਿ ਜੇ ਰੀਅਲ ਇਨਫੋਰਮੇਸ਼ਨ ਅਸੀਂ ਦੱਸਾਂਗੇ ਫਿਰ ਹੀ ਬੱਚੇ ਟਰੱਸਟ ਕਰਨਗੇ ਉਸ 'ਤੇ, ਜੇ ਅਸੀਂ ਝੂਠ ਦੱਸਾਂਗੇ ਫਿਰ ਬੱਚਿਆਂ ਨੂੰ ਬਾਹਰ ਜਾ ਕੇ ਵੀ ਇਹੀ ਪਤਾ ਲੱਗੂਗਾ ਵੀ ਇੱਥੇ ਗਲਤ ਦੱਸ ਰਹੇ ਆ, ਅਤੇ ਫਿਰ ਬੱਚੇ ਸਾਡੇ ਕੋਲ ਇੰਸਟੀਟਿਊਟ 'ਚ ਅੱਗੇ ਹੋਰ ਕਿਵੇਂ ਆਉਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਰਿੰਦਰ ਕੌਰ ਹੈ ਅਤੇ ਮੈਂ ਅਮਾਇਸਟਰ ਇੰਸਟੀਟਿਊਟ ਵਿੱਚ ਐਜ਼ ਅ ਟੀਚਰ ਜੋਬ ਕਰ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਡਿਸਕ੍ਰਾਈਬ ਕਰਨਾ ਚਾਹੁੰਦੀ ਹਾਂ ਕਿ ਇੱਥੋਂ ਦੀਆਂ ਫੈਸਿਲਿਟੀਜ਼ ਬਾਰੇ। ਜਿਸ ਦਿਨ ਅਸੀਂ ਇਸ ਇੰਸਟੀਟਿਊਟ ਦੇ ਵਿੱਚ ਸਰ ਨੇ ਸਾਡੇ ਨਾਲ ਗੱਲ ਕੀਤੀ ਕਿ ਇਸ ਇੰਸਟੀਟਿਊਟ ਦੀ ਸ਼ੁਰੂਆਤ ਕਰ ਰਹੇ ਹਾਂ, ਉਸ ਦਿਨ ਸਰ ਨੇ ਮੀਟਿੰਗ ਰੱਖੀ ਸੀ ਕਿ ਕਿਸ ਤਰ੍ਹਾਂ ਦੀਆਂ ਫੈਸਿਲਿਟੀਜ਼ ਆ ਜਿਹੜੀਆਂ ਅਸੀਂ ਪ੍ਰੋਵਾਈਡ ਕਰਾਂਗੇ ਕਿ ਬੱਚਿਆਂ ਨੂੰ, ਬੱਚੇ ਹੋਰ ਵੀ ਕਿਤੇ ਪੜ੍ਹ ਰਹੇ ਨੇ, ਹੋਰ ਸਾਰੇ ਬਹੁਤ ਸਾਰੇ ਇੰਸਟੀਟਿਊਟਸ ਨੇ ਜਿਹੜੇ ਕਿ ਆਇਲਸ ਕਰਵਾ ਰਹੇ ਆ, ਫੈਸਿਲਿਟੀਜ਼ ਦੇ ਰਹੇ ਆ, ਬਟ ਅਸੀਂ ਬੱਚੇ ਨੂੰ ਬੈਟਰ ਫੈਸਿਲਿਟੀਜ਼ ਦੇਣੀਆਂ ਨੇ ਕਿ ਬੱਚੇ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੋਂ ਸਟੱਡੀ ਕਰਕੇ ਜਾਣ ਕਿ ਇੱਕ ਬੱਚਾ ਹੁੰਦਾ ਆ ਕਿ 3-4 ਵਾਰ ਪੇਪਰ ਦੇ ਕੇ ਥੱਕ ਜਾਂਦਾ ਆ, ਬਟ ਅਸੀਂ ਇੱਥੇ ਇੱਦਾਂ ਦੀਆਂ ਫੈਸਿਲਿਟੀਜ਼ ਰੈਡੀ ਕੀਤੀਆਂ ਨੇ ਕਿ ਬੱਚਾ ਸਿਰਫ ਸਾਡੇ ਕੋਲ ਇੱਕ ਵਾਰ ਪੜ੍ਹੇ, ਜਸਟ ਇੱਕ ਵਾਰ ਪੜ੍ਹ ਕੇ ਇੱਕ ਵਾਰ ਪੇਪਰ ਦੇ ਕੇ ਸੈਕਿੰਡ ਵਾਰ ਉਹਨੂੰ ਸਾਡੇ ਕੋਲ ਆਉਣ ਦਾ ਚਾਂਸ ਨਾ ਮਿਲੇ ਕਿ ਉਹ ਦੁਬਾਰਾ ਕਹੇ ਕਿ ਮੈਂ ਦੁਬਾਰਾ ਪੇਪਰ ਦੇਣਾ ਹੈ। ਜਿਵੇਂ ਕਿ ਮੈਡਮ ਨੇ ਦੱਸਿਆ ਪਹਿਲਾਂ ਕਿ ਅੱਜ ਦਾ ਜਿਹੜਾ ਜ਼ਮਾਨਾ ਉਹ ਟੈਕਨੋਲੋਜੀ ਦਾ ਜ਼ਮਾਨਾ ਹੁਣ, ਅਤੇ ਪਾਇਲਟਸ ਵੀ ਪੁਰਾਣੀਆਂ ਗੱਲਾਂ ਨਹੀਂ ਰਹੀਆਂ ਹੁਣ, ਜਿਵੇਂ ਇਹਨਾਂ ਨੇ ਦੱਸਿਆ ਸਾਰਾ ਮੋਬਾਈਲ ਦੇ ਉੱਪਰ ਕੰਮ ਆਊਗਾ, ਉਹ ਲੌਗਇਨ ਬਣਿਆ ਹੋਇਆ, ਜਿਵੇਂ ਸਾਡੇ ਮੈਸਟਰੋ ਜੋ ਇੰਸਟੀਟਿਊਸ਼ਨ ਨੇ ਉਹਨਾਂ ਨੇ ਲੌਗਇਨ ਲਈ ਆਈਡੀ ਬਣਾਈ ਹੋਈ ਆ, ਵੈਬਸਾਈਟ ਬਣਾਈ ਹੋਈ ਆ, ਉਹਦੇ 'ਤੇ ਹਰੇਕ ਬੱਚੇ ਦਾ ਜਦੋਂ ਐਂਟਰੈਂਸ ਹੋਊਗੀ ਉਹਦੀ ਹਾਜ਼ਰੀ ਲੱਗੂਗੀ, ਉਹਦੀ ਅਟੈਂਡੈਂਸ ਹੋਊਗੀ, ਉਹ ਕਿੰਨੇ ਦਿਨ ਨਹੀਂ ਆਇਆ, ਕਿੰਨੇ ਦਿਨ ਆਇਆ, ਕਿੰਨੇ ਉਹਨੇ ਮੌਕ ਟੈਸਟ ਦਿੱਤੇ, ਕਿੰਨੇ ਨਹੀਂ ਦਿੱਤੇ, ਉਹ ਸਾਰਾ ਉਹਨਾਂ ਦੇ ਪੇਰੈਂਟਸ ਨੂੰ ਨੋਟੀਫਿਕੇਸ਼ਨ ਜਾਊਗਾ, ਉਹਦਾ ਯੂਜ਼ਰ ਨੇਮ ਹੋਊਗਾ, ਉਹਦਾ ਪਾਸਵਰਡ ਉਹਨੂੰ ਪ੍ਰੋਵਾਈਡ ਕੀਤਾ ਜਾਊਗਾ ਐਜ਼ ਅ ਮੋਬਾਈਲ ਨੰਬਰ ਉਹਦੇ, ਠੀਕ ਹੈ।
ਹੈ ਉਹਦੇ ਵਿੱਚ ਐਪ ਡਾਊਨਲੋਡ ਹੋਊਗੀ ਉਹਦੇ ਉੱਪਰ ਉਹ ਡੇਲੀ ਆਪਦੇ ਬੇਸਿਸ ਦਾ ਹੋਮਵਰਕ ਵੀ ਲੈ ਸਕਦਾ ਉਹਦੇ ਉੱਪਰ ਡੇਲੀ ਬੇਸਿਸ ਦੇ ਆਪਦੇ ਸਕੋਰ ਵੀ ਚੈੱਕ ਕਰ ਸਕਦਾ ਵੀ ਕੀ ਉਹਦਾ ਸਕੋਰ ਅੱਜ ਆਇਆ ਇਸ ਨਾਲ ਪੇਰੈਂਟਸ ਤੋਂ ਕੋਈ ਵੀ ਗੱਲ ਉਹਦੀ ਲੁਕੀ ਨਹੀਂ ਰਹੂਗੀ ਜਿਵੇਂ ਕਈ ਬੱਚੇ ਕਹਿ ਦਿੰਦੇ ਆ ਦੂਸਰੇ ਇੰਸਟੀਟਿਊਸ਼ਨ ਦੇ ਵਿੱਚ ਜਾ ਕੇ ਕਿ ਅੱਜ ਅਸੀਂ ਉੱਥੇ ਗਏ ਉੱਥੇ ਸਾਡਾ ਇੰਨਾ ਸਕੋਰ ਆਇਆ ਉਹ ਮਾਂ ਪਿਓ ਨੂੰ ਆਪਣੇ ਨੂੰ ਬੇਵਕੂਫ ਬਣਾ ਰਹੇ ਆ ਪੈਸੇ ਉਹਨਾਂ ਦੇ ਖਰਚਾਈ ਜਾ ਰਹੇ ਆ ਬਾਅਦ ਚੋਂ ਕਹਿ ਦਿੰਦੇ ਵੈਨ ਨਹੀਂ ਆਇਆ ਸਾਡੇ ਇਹ ਨਹੀਂ ਹੋਇਆ ਉਹ ਚੀਜ਼ ਜਮ੍ਹਾਂ ਖਤਮ ਕਰ ਦਿੱਤੀ ਹੈ ਕਿਉਂਕਿ ਉਹਨਾਂ ਦੇ ਪੇਰੈਂਟਸ ਖੁਦ ਉਹਨਾਂ ਦਾ ਸਕੋਰ ਚੈੱਕ ਕਰ ਸਕਦੇ ਆ ਹੁਣ ਠੀਕ ਹੈ ਦੂਜੀ ਗੱਲ ਅਸੀਂ ਇੱਥੇ ਇਕੱਲੀ ਆਈਲੈਸ ਦੀ ਟ੍ਰੇਨਿੰਗ ਨਹੀਂ ਦਿੰਦੇ ਸਾਡੇ ਨਾਲ ਪੀ ਟੀ ਈ ਦੇ ਵੀ ਦੋ ਟੀਚਰਸ ਜੁੜੇ ਨੇ ਬਹੁਤ ਵਧੀਆ ਉਹ ਗਾਈਡੈਂਸ ਕਰਦੇ ਨੇ ਬੱਚੇ ਨੂੰ ਪੀ ਟੀ ਈ ਆਪਣੇ ਇਕਲੌਤੀ ਸਾਡੀ ਸੰਸਥਾ ਇਹੋ ਜਿਹੀ ਆ ਜੋ ਇੱਥੇ ਪੀ ਟੀ ਈ ਕਰਾਉਂਦੀ ਆ ਹੋਰ ਕੋਈ ਸੰਸਥਾ ਇੱਥੇ ਪੀ ਟੀ ਈ ਨਹੀਂ ਕਰਾਉਂਦੀ ਨਾ ਹੀ ਉਹਨਾਂ ਨੂੰ ਕੋਈ ਟੀਚਰ ਮਿਲਿਆ ਨਾ ਹੀ ਉਹਨਾਂ ਨੂੰ ਕੋਈ ਪ੍ਰੋਪਰ ਗਾਈਡੈਂਸ ਦੇਣ ਵਾਲਾ ਸੀਗਾ ਸਟੂਡੈਂਟ ਨੂੰ ਸੋ ਪਜ਼ਲ ਹੋ ਕੇ ਵਾਪਸ ਆ ਜਾਂਦੇ ਸੀਗੇ ਕਿ ਨਹੀਂ ਇਹ ਸਾਡਾ ਪੀ ਟੀ ਈ ਦਾ ਰਿਜ਼ਲਟ ਨਹੀਂ ਬਣਦਾ ਸਾਡਾ ਸਕੋਰ ਨਹੀਂ ਬਣਦਾ ਬਟ ਹੁਣ ਅਸੀਂ ਉਹ ਬਣਾਵਾਂਗੇ ਕਿਉਂਕਿ ਸਾਡੀ ਟੀਮ ਉੱਦਾਂ ਦੀ ਸਾਰੀ ਜੁੜੀ ਹੋਈ ਹੈ ਜੋ ਹਰੇਕ ਕੰਮ ਦੇ ਵਿੱਚ ਹਰੇਕ ਫੀਲਡ ਦੇ ਵਿੱਚ ਆਪਦੇ ਆਪ ਦਾ ਬੈਸਟ ਦੇਣ ਲਈ ਟਰਾਈ ਕਰਦੇ ਆ ਮਾਈ ਨੇਮ ਇਜ਼ ਨਰਿੰਦਰ ਕੌਰ ਆਈ ਐਮ ਵਰਕਿੰਗ ਹੇਅਰ ਐਜ਼ ਅ ਆਈਐਲਟੀਐਸ ਟੀਚਰ ਹੇਅਰ ਹੈਲੋ ਮਾਈ ਸੈਲਫ ਨਵਜੋਤ ਕੌਰ ਆਈ ਐਮ ਵਰਕਿੰਗ ਹੇਅਰ ਐਜ਼ ਅ ਆਈਐਲਟੀਐਸ ਟੀਚਰ I am Harveel Singh. I am working here as a IELTS teacher and I am a speaker conductor. Today our motive is only provide karna hai si facilities bacche nu dassni hai ke si kis tarah diyan facilities Maestro Institute dwara jo provide kitiyan ja rahiyan ne. ਫਸਟਲੀ ਜਿਸ ਦਿਨ ਅਸੀਂ ਐਜ਼ ਆ ਸਾਨੂੰ ਜੋਬ ਮਿਲੀ ਸੀਗੀ ਸਰ ਨੇ ਸਾਨੂੰ ਐਜ਼ ਆ ਟੀਚਰ ਜੋਬ ਦਿੱਤੀ ਸੀ ਉਸ ਦਿਨ ਸਾਡੇ ਨਾਲ ਪਹਿਲਾਂ ਹੀ ਮੀਟਿੰਗ ਰੱਖ ਲਈ ਸੀਗੀ ਕਿ ਕਿਸ ਤਰ੍ਹਾਂ ਦੀਆਂ ਅਸੀਂ ਫੈਸਿਲਿਟੀਜ਼ ਜੋ ਸਟੂਡੈਂਟ ਨੂੰ ਪ੍ਰੋਵਾਈਡ ਕਰਨੀਆਂ ਨੇ ਕਿ ਤੁਸੀਂ ਜੇ ਤੁਹਾਨੂੰ ਪਸੰਦ ਆਉਂਦੀਆਂ ਨੇ ਜੇ ਤੁਹਾਨੂੰ ਹੋਰ ਵੀ ਚੀਜ਼ ਵਧੀਆ ਲੱਗਦੀ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ ਬਟ ਜਿਸ ਦਿਨ ਸਾਡੇ ਨਾਲ ਸਰ ਨੇ ਕਨਵਰਸੇਸ਼ਨ ਕੀਤੀ ਸੀ ਉਸ ਦਿਨ ਜਦੋਂ ਅਸੀਂ ਇਹ ਦੇਖਿਆ ਕਿ ਸਰ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰਾ ਮਤਲਬ ਕਿ ਜੋ ਇਨਵਾਇਰਮੈਂਟ ਕ੍ਰੀਏਟ ਕੀਤਾ ਹੈ ਜੋ ਬੱਚੇ ਨੂੰ ਕਲਾਸਿਸ ਕਿੱਦਾਂ ਪ੍ਰੋਵਾਈਡ ਕਰਨੀ ਆ ਸੀਰੀਅਸਲੀ ਮੈਂ ਅੱਜ ਤੱਕ ਕਦੇ ਵੀ ਮੈਂ ਪੜ੍ਹੀ ਨਹੀਂ ਹਾਂ ਸੋ ਮੈਂ ਪੜ੍ਹਾਇਆ ਵੀ ਆ ਅਤੇ ਮੈਂ ਅੱਜ ਤੱਕ ਕਦੇ ਨਹੀਂ ਦੇਖਿਆ ਕਿ ਇੱਦਾਂ ਦੀਆਂ ਫੈਸਿਲਿਟੀਜ਼ ਕੋਈ ਵੀ ਇੰਸਟੀਟਿਊਟ ਪ੍ਰੋਵਾਈਡ ਵੀ ਕਰ ਰਿਹਾ ਹੋਊਗਾ ਬੱਚੇ ਨੂੰ ਓਕੇ ਜਦੋਂ ਇੱਥੇ ਆਉਂਦਾ ਹੈ ਕੋਈ ਵੀ ਸਟੂਡੈਂਟ ਉਹ ਇਹ ਕਹਿੰਦਾ ਵੀ ਸਾਨੂੰ ਸਰ ਫਲਾਣੇ ਨੇ ਇਹ ਨਹੀਂ ਦੱਸਿਆ ਉਹ ਸੈਂਟਰ ਨੇ ਇਹ ਨਹੀਂ ਸਿਖਾਇਆ ਸਾਨੂੰ ਮਤਲਬ ਉਹ ਇੱਕ ਤਰ੍ਹਾਂ ਨਾਲ ਆਪਦਾ ਐਕਸਪੀਰੀਅੰਸ ਬੈਡ ਐਕਸਪੀਰੀਅੰਸ ਜੋ ਕਹਿ ਲਓ ਜਾਂ ਹੁਣ ਗੁੱਡ ਕਹਿ ਲਓ ਵੀ ਇੰਨੇ ਵਾਰ ਐਗਜ਼ਾਮ ਦਿੱਤਾ ਮੈਂ ਬੈਂਡ ਗੇਨ ਨਹੀਂ ਕਰ ਸਕਿਆ ਉਹ ਸਾਰਾ ਕੁਛ ਇੱਥੇ ਡਿਸਕਸ ਕਰਦਾ ਸਾਡੇ ਨਾਲ ਫਿਰ ਅਸੀਂ ਉਹਨੂੰ ਬਿਲਕੁਲ ਬੇਸ ਤੋਂ ਚੱਕਦੇ ਸਾਨੂੰ ਇਹ ਨਹੀਂ ਫਰਕ ਪੈਂਦਾ ਵੀ ਆਹ ਕੀ ਪੜ੍ਹ ਕੇ ਆਇਆ ਜਾਂ ਕੀ ਉਹਨੂੰ ਪੜ੍ਹਾਇਆ ਜਾਂ ਕੀ ਗਾਈਡੈਂਸ ਉਹ ਲੈ ਕੇ ਆਇਆ ਠੀਕ ਹੈ ਉਹਨੂੰ ਬਿਲਕੁਲ ਬੇਸ ਦੇ ਉੱਪਰ ਉਹ ਚੱਕਦੇ ਆ ਜਿਵੇਂ ਬੇਸਿਕ ਕੁਐਸਚਨ ਤੋਂ ਸਟਾਰਟ ਕਰਦੇ ਆ ਤਾਂ ਕਿ ਉਹਨੂੰ ਹਰੇਕ ਚੀਜ਼ ਬੈਟਰ ਵੇ ਦੇ ਵਿੱਚ ਸਮਝਾਈ ਜਾ ਸਕੇ ਕਿਉਂਕਿ ਹਰੇਕ ਦਾ ਟੀਚਿੰਗ ਲੈਵਲ ਅਲੱਗ ਹੁੰਦਾ ਹਰੇਕ ਆਪਦੇ ਐਕਸਪੀਰੀਅੰਸ ਲੈ ਕੇ ਆਉਂਦਾ ਬਟ ਅਸੀਂ ਬਿਲਕੁਲ ਬੇਸ ਤੋਂ ਚੱਕ ਕੇ ਉਹਨੂੰ ਅਪਰ ਤੱਕ ਲੈ ਕੇ ਜਾਂਦੇ ਜਿਵੇਂ ਪਹਿਲਾਂ ਮੈਨੂੰ 8 month ਦਾ ਐਕਸਪੀਰੀਅੰਸ ਆ ਮੈਂ ਇਸ ਤੋਂ ਪਹਿਲਾਂ 2 institutes ਵਿੱਚ ਟੀਚ ਕਰ ਚੁੱਕੀ ਹਾਂ ਬਟ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਕਿਉਂਕਿ ਇੱਥੋਂ ਦਾ ਸਟਾਫ ਅਤੇ ਸਰ ਨੇ ਜਿਹੜੇ ਉਹ ਬਹੁਤ ਕੋਆਪਰੇਟਿਵ ਅਤੇ ਫਰੈਂਡਲੀ ਨੇ ਅਤੇ ਇੱਥੇ ਤੁਸੀਂ ਇੱਕ ਨਿਊ ਚੀਜ਼ ਐਡ ਕੀਤੀ ਆ ਜਿੱਦਾਂ ਕਿ ਤੁਸੀਂ ਬਾਕੀ ਇੰਸਟੀਟਿਊਟ ਦੇ ਵਿੱਚ ਜਾਓਗੇ ਸਿਰਫ ਇੱਕ ਟੀਚਰ ਹੀ ਆ ਜਿਹੜਾ ਸਾਰੇ ਸਟੂਡੈਂਟਸ ਨੂੰ ਟੀਚ ਕਰ ਰਿਹਾ ਬਟ ਅਸੀਂ ਇੱਥੇ ਹਰੇਕ ਮੋਡਿਊਲ ਲਈ ਅਲੱਗ ਟੀਚਰ ਰੱਖਿਆ ਤਾਂ ਉਸ ਨਾਲ ਕੀ ਬੱਚੇ ਨੂੰ ਕੀ ਆ ਜ਼ਿਆਦਾ ਜਿਹੜੀਆਂ ਚੀਜ਼ ਨੂੰ ਗੇਨ ਕਰ ਸਕਦਾ ਜਿੱਦਾਂ ਕਿ ਕੋਈ ਇੱਕ ਟੀਚਰ ਹੁੰਦਾ ਉਹ ਇੱਕ ਮੋਡਿਊਲ ਦੇ ਵਿੱਚ ਬੈਸਟ ਹੁੰਦਾ ਤਾਂ ਬੱਚੇ ਨੂੰ ਉਹਦੇ ਤੋਂ ਜ਼ਿਆਦਾ ਨੌਲੇਜ ਮਿਲ ਸਕਦੀ ਆ ਮੈਂ ਜਗਸੀਰ ਸਿੰਘ ਧਾਲੀਵਾਲ ਐਜ਼ ਏ ਵਿੱਕੀ ਇਸ ਮੈਸਟਰੋ ਇੰਸਟੀਟਿਊਟ ਨੂੰ ਚਲਾਉਣ ਦਾ ਮੇਨ ਸਾਡਾ ਜਿਹੜਾ ਮੁੱਦਾ ਹੈ ਉਹ ਇਹੀ ਹੈ ਕਿ ਜਿਹੜੇ ਬੱਚੇ ਗਰੀਬ ਬੱਚੇ ਨੀਅਰ ਅਬਾਊਟ ਉਹਨਾਂ ਦੀ ਫੀਸਾਂ ਦੇ ਵਿੱਚ ਕਟੌਤੀ ਕਰਕੇ ਅਸੀਂ ਸ਼ੁਰੂ ਕਰ ਰਹੇ ਹਾਂ ਸੈਕੰਡਲੀ ਕਿ ਜਿੰਨਾ ਵੀ ਹੋ ਸਕਦਾ ਜਿਹੜੇ ਬੱਚੇ ਮਿਸਗਾਈਡ ਹੋ ਕੇ ਅੱਡੋ ਅੱਡ ਇੰਸਟੀਟਿਊਟਾਂ ਜੋ ਸਾਰੇ ਇੰਸਟੀਟਿਊਟ ਕਰਦੇ ਤਾਂ ਆਪਦੇ ਸਿਰਫ ਫਾਈਨੈਂਸ਼ੀਅਲ ਦੇ ਸਪੋਰਟ ਵਾਸਤੇ ਹੀ ਆ ਪਰ ਅਸੀਂ ਉਹਨਾਂ ਦੇ ਨਾਲ ਜਿਹੜੇ ਬੱਚਿਆਂ ਨੂੰ ਉਹਨਾਂ ਨੇ ਕਰ ਵੀ ਦਿੱਤਾ ਹੈ ਉਹਨਾਂ ਨੂੰ ਫਾਰਮੈਲਿਟੀ ਦੇ ਤੌਰ 'ਤੇ ਲਿਆ ਵੀ ਆਏ ਆ ਪਰ ਉਹਨਾਂ ਦੇ ਬੈਂਡ ਨਹੀਂ ਆਏ ਆ ਉਹਨਾਂ ਨੂੰ ਮਿਸਗਾਈਡੈਂਸ ਹੋ ਚੁੱਕੀ ਆ ਅਸੀਂ ਉਹਨਾਂ ਨੂੰ ਜਿੰਨਾ ਹੋ ਸਕਦੇ ਹਾਂ ਐਜ਼ ਏ ਫਾਈਨੈਂਸ਼ੀਅਲ ਵੀ ਨਾਲ ਹੀ ਨਾਲ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਬੈਂਡ ਸਿਸਟਮ ਸਾਡੇ ਸਟਾਫ ਰੱਖਿਆ ਗਿਆ ਮੇਰੇ ਵੀਰ ਕਰਮਜੀਤ ਜੀ ਆ ਅਸੀਂ ਇਕੱਠੇ ਇੱਕ ਮੇਰਾ ਗੁੱਡੀ ਆ ਜਸਪਾਲ ਅਸੀਂ ਤਿੰਨਾਂ ਨੇ ਇਹ ਇੰਸਟੀਟਿਊਟ ਐਜ਼ ਏ ਸੋਸ਼ਲ ਵਰਕ ਦੇ ਤੌਰ 'ਤੇ ਮੇਨਲੀ ਸ਼ੁਰੂ ਕੀਤਾ ਕਿ ਕੋਈ ਵੀ ਗਰੀਬ ਬੱਚਾ ਰਹਿ ਨਾ ਜਾਵੇ ਜੇ ਇੱਕ ਹੋਰ ਚੀਜ਼ ਜਿਹੜੀ ਕੈਪਟਨ ਨੇ ਚਲਾਈ ਸੀ ਲੇਕਿਨ ਉਹਨਾਂ ਨੇ ਕੀਤੀ ਨਹੀਂ ਸ਼ਾਇਦ ਅਜੇ ਤੱਕ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਅਸੀਂ ਕਰ ਰਹੇ ਹਾਂ 5 ਕੁੜੀਆਂ ਨੂੰ ਆਈਲੈਟਸ ਸਾਡੇ ਕੰਨਿਓ ਕਰਵਾਇਆ ਜਾਊਗਾ ਜਿਹੜੀ ਗਰੀਬ ਬੀ ਪੀ ਐਲ 'ਚ ਆ ਔਰ ਕਰਨਾ ਚਾਹੁੰਦੀਆਂ ਅਤੇ ਉਹ ਸਾਡੇ ਵੀਰ ਕਰਮਜੀਤ ਨਾਲ ਜਾਂ ਸਾਡੇ ਮਿਸਟਰੋ ਦੇ ਵਿੱਚ ਜਿਹੜਾ ਖੁਸ਼ੀ ਇੰਟਰਪ੍ਰਾਈਜ਼ ਤੋਂ ਫਾਰਵਰਡ ਬਾਏ ਆ ਅਤੇ ਆ ਕੇ ਸਾਨੂੰ ਜੇ ਮਿਲ ਵੀ ਸਕਦੇ ਆ ਅਤੇ ਅਸੀਂ ਉਹਨਾਂ ਦੀ ਵੀ ਸਪੋਰਟ ਕਰਕੇ ਉਹਨਾਂ ਨੂੰ ਸਾਰਾ ਜਿਹੜਾ ਫਾਈਨੈਂਸ਼ੀਅਲ ਆ ਸਨੇ ਕੈਨੇਡਾ ਯੂ ਚਾਹੇ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਕਿੱਥੇ ਵੀ ਜਾਣ ਦਾ ਅਸੀਂ ਆਪ ਕਰਵਾਵਾਂਗੇ ਅਤੇ ਜਿੰਨਾ ਵੀ ਹੋ ਸਕਦਾ ਇਲਾਕੇ ਵਾਸੀ ਸਾਡਾ ਇਸ ਚੀਜ਼ ਦੇ ਵਿੱਚ ਸਹਿਯੋਗ ਕਰਨ ਅਤੇ ਅਸੀਂ ਇਸ ਸਹਿਯੋਗ ਦੇ ਹੀ ਆਭਾਰੀ ਹਾਂ ਥੈਂਕ ਯੂ
ਹਰਸ਼ਪ੍ਰੀਤ ਹੈ ਮੈਂ ਸਰਦਾਰ ਜਗਸੀਰ ਸਿੰਘ ਦਾ ਬੱਚਾ ਮੈਂ ਤਾਈਕਵਾਂਡੋ ਗੇਮ ਖੇਡਦਾ ਹਾਂ ਮੈਂ ਇਸ ਸਾਲ ਵਿੱਚ 2 ਨੈਸ਼ਨਲ ਵਿੱਚੋਂ ਗੋਲਡ ਇੱਕ ਉੜੀਸਾ ਅਤੇ ਦੂਜਾ ਛੱਤੀਸਗੜ੍ਹ ਜੋ ਕਿ ਰਾਏਪੁਰ ਵਿਖੇ ਹੋਇਆ ਸੀ ਉੱਥੋਂ ਗੋਲਡ ਲੈ ਕੇ ਆਇਆ ਹਾਂ ਮੈਂ ਹਰ ਇੱਕ ਪਲੇਅਰ ਨੂੰ ਜੇ ਕਹਿੰਦਾ ਹਾਂ ਕਿ ਤੁਸੀਂ ਵੀ ਤਾਈਕਵਾਂਡੋ ਖੇਡੋ